Hello guys, you are watching my channel IELTS with Sophia. Guys, I think you are taking benefit from my videos which I upload on daily basis. Okay guys, now today we will do some tips and tricks of reading so that you can easily get your desired band score in reading. You should not only do hard work but also do smart work. Okay, and in this video I will share with you some tips and tricks of smart work so that you can easily fulfill your dream of 9 band. Okay, ਹਾਂਜੀ guys, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਥੋੜੀਆਂ ਜੀਆਂ ਟਿਪਸ ਦੱਸਾਂਗੀ ਕਿ ਡੈਫੀਨੇਟਲੀ ਉਹ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਨਗੀਆਂ ਤੁਹਾਡੀ ਰੀਡਿੰਗ ਦੇ ਜਿਹੜੇ ਸਕੋਰ ਜਿਹੜੇ ਡਾਊਨ ਹੈ ਉਹ ਅਪ ਹੋ ਜਾਣਗੇ ठीक है. So please watch this video till end and tell me in the comment box that how was my video. Okay guys, believe me, this video will be very helpful for you. Like ਤੁਸੀਂ ਇੱਕ ਸਕਿੰਟ ਦੇ ਵਿੱਚ ਆਨਸਰ ਲੱਭ ਲਓਗੇ ਪਰ ਜੇਕਰ ਤੁਹਾਨੂੰ ਕੁਝ ਗੱਲਾਂ ਦਾ ਪਤਾ ਹੋਵੇ ਤੇ ਆਈ ਥਿੰਕ ਉਹ ਗੱਲਾਂ ਦਾ ਪਤਾ ਤੁਹਾਨੂੰ ਸੈਂਟਰ ਦੇ ਵਿੱਚ ਨਹੀਂ ਲੱਗਦਾਗਾ. ਮੇਰਾ ਐਕਸਪੀਰੀਅੰਸ ਹੈ ਉਹ ਇਹ ਕਹਿੰਦਾ ਵਾ 6 ਬੱਚਿਆਂ ਨੂੰ ਇਹਨਾਂ ਟਿਪਸ ਦਾ ਪਤਾ ਹੋਵੇਗਾ ਜਿਹੜੀਆਂ ਮੈਂ ਸ਼ੇਅਰ ਕਰਨ ਲੱਗੀ ਹਾਂ 100 ਵਿੱਚੋਂ ਜਸਟ 10 or 20%. ਠੀਕ ਹੈ, ਅਦਰਵਾਈਜ਼ ਸੈਂਟਰ ਦੇ ਵਿੱਚ ਇਹ ਵਾਲੀਆਂ ਟਿਪਸ ਸ਼ੇਅਰ ਨਹੀਂ ਕੀਤੀਆਂ ਜਾਂਦੀਆਂ. ਉਹ ਤਾਂ ਹੀ ਸ਼ੇਅਰ ਕਰਨਗੇ ਜੇਕਰ ਉਹਨਾਂ ਨੂੰ ਪਤਾ ਹੋਵੇਗਾ. ਠੀਕ ਹੈ, I think you are understanding my point of view that what I want to say. Okay guys, now we will start to know some important tips and tricks which will be fruitful for you without any wastage of time. Guys ਦੇਖੋ ਕਿ ਇਹਦੇ ਵਿੱਚ ਫਿਲਿਪਸ ਦੀ ਗੱਲ ਹੈ. ਠੀਕ ਹੈ, ਇਹਦੇ ਵਿੱਚ ਮੈਂ ਤੁਹਾਨੂੰ ਕੋਈ ਪੰਜਾਬੀ ਨਹੀਂ ਦੱਸਣੀ, ਕੋਈ ਹਿੰਦੀ ਨਹੀਂ ਦੱਸਣੀ, ਜਸਟ ਮੈਂ ਇੰਗਲਿਸ਼ ਤੋਂ ਪੜ੍ਹ ਕੇ ਤੁਹਾਨੂੰ ਨਾਲ ਹੀ ਉਹਦਾ ਮਤਲਬ ਦੱਸ ਦੇਣਾ. ਤੁਹਾਨੂੰ ਮੈਂ ਤਾਂ ਨਹੀਂ ਦੱਸਣੀਗੀ ਤਾਂ ਕਿ ਜਿਹੜੇ ਬੱਚਿਆਂ ਨੂੰ ਪ੍ਰੋਬਲਮ ਹੈ ਲੈਕ ਆਫ ਅੰਡਰਸਟੈਂਡਿੰਗ ਦੇ ਵਿੱਚ, ਬਹੁਤ ਸਾਰੇ ਬੱਚੇ ਹੁੰਦੇ ਆ ਜਿਨ੍ਹਾਂ ਨੂੰ ਲੈਕ ਆਫ ਅੰਡਰਸਟੈਂਡਿੰਗ ਕਰਕੇ ਹੀ ਉਹਨਾਂ ਦੀ ਰੀਡਿੰਗ ਸੋਲਵ ਨਹੀਂ ਹੁੰਦੀਗੀ ਕਿ ਉਹਨਾਂ ਦੀ ਲੈਕ ਆਫ ਅੰਡਰਸਟੈਂਡਿੰਗ ਘੱਟ ਹੁੰਦੀ ਹੈ. ਜੇਕਰ ਉਹਨਾਂ ਦੀ ਲੈਕ ਆਫ ਅੰਡਰਸਟੈਂਡਿੰਗ ਵਧੀਆ ਹੋਵੇ ਤਾਂ ਫਿਰ ਉਹ 8.59 ਬੈਂਡ ਨਾ ਲੈ ਲੈਣ, ਉਹਨਾਂ ਨੂੰ ਕਿਸੇ ਤੋਂ ਕਹਾਣਾ ਹੀ ਨਾ ਪਵੇ. ਠੀਕ ਹੈ, ਸੋ ਇਸ ਰੀਡਿੰਗ ਦੀ ਮੈਂ ਇਸ ਫਿਲਿਪਸ ਦੀ ਨਾ ਹਿੰਦੀ ਦੱਸਾਂਗੀ ਨਾ ਪੰਜਾਬੀ ਦੱਸਾਂਗੀ. ਤੁਹਾਨੂੰ ਜਸਟ ਇੱਕ ਇੰਗਲਿਸ਼ ਇੱਥੇ ਵਰਡ ਕੋਈ ਲਿਖਿਆ ਹੋਇਆ ਵੈ, ਨਾਲ ਹੀ ਤੁਹਾਨੂੰ ਰੀਡਿੰਗ ਦੇ ਪੈਸੇਜ ਦੇ ਵਿੱਚ ਮੈਂ ਮੈਚ ਕਰਕੇ ਦੱਸਾਂਗੀ ਤਾਂ ਕਿ ਸਪੈਸ਼ਲੀ ਉਹਨਾਂ ਸਟੂਡੈਂਟਸ ਦੀ ਹੈਲਪ ਹੋ ਸਕੇ ਜਿਨ੍ਹਾਂ ਨੂੰ ਲੈਕ ਆਫ ਅੰਡਰਸਟੈਂਡਿੰਗ ਦੀ ਪ੍ਰੋਬਲਮ ਹੈ. ਠੀਕ ਹੈ, ਓਕੇ ਗਾਇਸ, ਨਾਓ ਵੀ ਵਿਲ ਸਟਾਰਟ. ਗਾਇਸ ਸਭ ਤੋਂ ਪਹਿਲਾਂ ਦੇਖੋ ਕਿ ਕੀ ਲਿਖਿਆ ਹੋਇਆ ਹੈ. ਬਲਾਈਂਡ ਪੀਪਲ ਰਿਪੋਰਟ ਸੋ ਕਾਲਡ ਦ ਫੇਸ਼ੀਅਲ ਵਿਜ਼ਨ is comparable to the sensation of touch on the face. In fact, the sensation is more similar. ਇੱਥੇ ਤੱਕ ਕਿ ਜਿਹੜਾ sensation ਹੈ ਬਹੁਤ ਜ਼ਿਆਦਾ similar ਹੁੰਦਾ ਵੈ to the way in which pain from a, ਜਿਹਦੇ ਵਿੱਚ pain ਕਿੱਥੋਂ ਆਉਂਦੀ ਹੈ from, ਠੀਕ ਹੈ, ਤੋਂ. from ਤੋਂ ਬਾਅਦ ਕੀ ਲੱਗਾ ਵੈ a. guys ਇਹ ਤੁਹਾਡੀ ਟਿਪ ਹੈ, ਧਿਆਨ ਦੇ ਨਾਲ. ਬਹੁਤ ਸਾਰੇ ਸੈਂਟਰ ਦੇ ਵਿੱਚ ਇਹੀ ਦੱਸਿਆ ਜਾਂਦਾ ਹੈ ਕਿ ਰੀਡਿੰਗ ਨੂੰ ਸੋਲਵ ਕਰਨ ਦੀ ਕੋਈ ਟਿਪਸ ਐਂਡ ਟ੍ਰਿਕਸ ਨਹੀਂ ਹੁੰਦੀਆਂ ਗੀਆਂ, ਤੁਸੀਂ ਲੈਕ ਆਫ ਅੰਡਰਸਟੈਂਡਿੰਗ ਨੂੰ ਇੰਪਰੂਵ ਕਰੋ. ਬਟ ਮੈਂ ਕਹਿੰਦੀ ਹਾਂ ਕਿ ਜ਼ਿਆਦਾ ਨਹੀਂ ਹੁੰਦੀਆਂ, ਐਟਲੀਸਟ ਕੁਛ ਤਾਂ ਹੁੰਦੀਆਂ ਮੈਂ, ਤਾਂ ਕਿ ਬੱਚੇ ਜਿਹੜੇ 5 5.5 ਲੈ ਰਹੇ ਆ ਉਹਨਾਂ ਦੀ ਹੈਲਪ ਹੋ ਸਕੇ. ਐਟਲੀਸਟ 6 ਬੈਂਡ ਸਕੋਰ ਲੈਣ ਦੀ ਤਾਂ ਉਹਨਾਂ ਦੀ ਹੈਲਪ ਹੋ ਸਕੇ ਨਾ. ਠੀਕ ਹੈ, ਐਟਲੀਸਟ ਉਹਨਾਂ ਨੂੰ ਪੇਪਰ ਨਾ ਦੁਬਾਰਾ ਭਰਨਾ ਪਵੇ. ਧਿਆਨ ਨਾਲ ਵੇਖੋ, ਫਰੋਮ ਏ, ਜੇਕਰ ਡੈਸ਼ ਤੋਂ ਪਹਿਲਾਂ ਏ ਹੈ, ਠੀਕ ਹੈ, ਤਾਂ ਪੈਸੇਜ ਵਿੱਚ ਵੀ ਵੇਖੋ ਕਿ ਇਹ ਕਿਹੜੇ ਵਰਡ ਦੇ ਅੱਗੇ ਹੈ, ਤਾਂ ਫਿਰ ਏ ਤੋਂ ਬਾਅਦ ਵਾਲਾ ਵਰਡ ਹੋਵੇਗਾ. ਫੋਰ ਐਗਜ਼ਾਮਪਲ ਦੇਖੋ, ਏ ਡੈਸ਼ ਹੈ ਨਾ, ਡੈਸ਼ ਤੋਂ ਪਹਿਲਾਂ ਕਿਹੜਾ ਵਰਡ ਹੈ, ਏ ਹੈ ਇੱਥੇ, ਹੈ ਨਾ. ਦੇਖੋ ਆਪਾਂ ਹੁਣ ਲੋਕੇਸ਼ਨ ਲੱਭਦੇ ਹਾਂ. ਬਲਾਈਂਡ ਪੀਪਲ ਮੇਨ ਆਪਣਾ ਹੋ ਗਿਆ ਕੀਵਰਡ ਆਪਣਾ ਫੇਸ਼ੀਅਲ ਵਿਜ਼ਨ. ਠੀਕ ਹੈ, ਇਨਵਰਟਡ ਕੋਮਾਸ 'ਚ ਆਪ ਨੂੰ ਈਜ਼ੀਲੀ ਲੱਭ ਜਾਏਗਾ. ਗਾਇਸ ਤੁਸੀਂ ਪੂਰੇ ਪੈਸੇਜ ਦੇ ਵਿੱਚ ਦੇਖ ਸਕਦੇ ਹੋ ਕਿ ਆਈ ਥਿੰਕ ਮੈਨੂੰ ਨਹੀਂ ਲੱਗਦਾ ਕਿਤੇ ਫੇਸ਼ੀਅਲ ਵਿਜ਼ਨ ਹੈਗਾ ਵੈ ਇਨਵਰਟਡ ਕੋਮਾਸ 'ਚ. ਨਹੀਂ ਹੈਗਾ. ਠੀਕ ਹੈ, ਨਾਓ ਵੀ ਵਿਲ ਟਰਨ ਦਾ ਪੇਜ. ਫੇਸ਼ੀਅਲ ਵਿਜ਼ਨ ਇੱਥੇ ਵੀ ਨਹੀਂ ਹੈਗਾ, ਇੱਥੇ ਵੀ ਆ ਰਿਹਾ. ਠੀਕ ਹੈ, ਮੇਨ ਆਪਣਾ ਕੀਵਰਡ ਫਾਈਂਡ ਹੋ ਗਿਆ. ਦੇਖੋ ਅੱਗੇ ਫੇਸ਼ੀਅਲ ਵਿਜ਼ਨ ਤਾਂ ਫਾਈਂਡ ਹੋ ਗਿਆ ਸਾਨੂੰ. ਠੀਕ ਹੈ, ਉਸ ਤੋਂ ਬਾਅਦ ਕੀ ਸੀ, ਬਲਾਈਂਡ ਪੀਪਲ. ਬਲਾਈਂਡ ਪੀਪਲ ਵੀ ਸਾਨੂੰ ਫਾਈਂਡ ਹੋ ਗਿਆ. ਬਟ
ਕੰਪੈरेबल ਟੂ ਦਾ ਸੈਂਸੇਸ਼ਨ ਆਫ ਟੱਚ। ਉਹਨੇ ਕਿਹਦੇ ਨਾਲ ਕੰਪੈਰੀਜ਼ਨ ਕੀਤਾ ਵਾ? ਸੈਂਸੇਸ਼ਨ ਆਫ ਟੱਚ ਦੇ ਨਾਲ। ਇੱਥੇ ਆ ਕੇ ਵੇਖੋ ਕਿ ਤੁਹਾਨੂੰ ਸੈਂਸੇਸ਼ਨ ਆਫ ਟੱਚ ਵਰਡ ਮਿਲਿਆ ਬਟ ਸੈਂਸ ਮਿਲਿਆ। ਬਟ ਜੇਕਰ ਆਪਾਂ ਸੈਂਸ ਆਫ ਟੱਚ ਹੋ ਸਕਦਾ ਤਾਂ ਦੈਨ ਡੈਫੀਨੇਟਲੀ ਸੈਂਸ ਆਫ ਟੱਚ ਵੀ ਹੋਵੇਗਾ, ਬਸ ਸਾਨੂੰ ਦੇਖਣਾ ਪੈਣਾ ਥੋੜਾ ਜਿਹਾ। ਸਾਡੀ ਸਿੱਧੀ ਨਿਗਾਹ ਇੱਥੇ ਪਈ ਸੈਂਸੇਸ਼ਨ ਆਫ ਫੇਸ਼ੀਅਲ ਵਿਜ਼ਨ, ਇਟ ਟਰਨਸ ਆਊਟ ਰੀਅਲੀ ਗੋਜ਼ ਥਰੂ ਦਾ ਈਅਰਸ। ਠੀਕ ਹੈ ਗਾਇਜ਼, ਇੱਥੇ ਵੇਖੋ ਕੀ ਲਿਖਿਆ, ਸੈਂਸੇਸ਼ਨ ਆਫ ਟੱਚ ਔਨ ਦਾ ਫੇਸ। ਆਵੇ facial vision is nothing to do with the touch or the face। ਆ ਗਿਆ ਨਾ face, ਮੇਨ ਕੀਵਰਡ ਤੁਹਾਡੇ sensation। ਆਵੇ A ਤੋਂ ਬਾਅਦ ਕਿਹੜਾ ਅੱਖਰ ਹੈ? ਫੈਂਟਮ। ਉਹੀ ਮੈਂ ਤੁਹਾਨੂੰ ਕਹਿ ਰਹੀ ਸੀ, ਜੇਕਰ ਡੈਸ਼ ਤੋਂ ਪਹਿਲਾਂ A ਹੋਵੇ ਤੇ ਪੈਸੇਜ ਵਿੱਚ ਵੀ A ਤੋਂ ਬਾਅਦ ਕੋਈ ਵਰਡ ਹੋਵੇ ਨਾ, ਫੋਰ ਐਗਜ਼ਾਮਪਲ ਇੱਥੇ ਕਿ A ਤੋਂ ਬਾਅਦ ਇੱਕ ਵਰਡ ਹੈ ਫੈਂਟਮ, ਉਹਨਾਂ ਨੇ ਵਨ ਵਰਡ ਕਿਹਾ ਵਾ, ਸੋ ਇਸ ਕਰਕੇ ਅਸੀਂ ਕੀ ਲਿਖਤਾ ਇਹਦਾ ਆਂਸਰ? ਫੈਂਟਮ। ਸਾਡੇ ਸਾਰੇ ਮੇਨ ਕੀਵਰਡ ਮੈਚ ਹੋ ਗਿਆ, ਸੈਂਸੇਸ਼ਨ, ਫੇਸ ਵਗੈਰਾ। ਸੋ ਜਸਟ ਇੱਕ A ਤੋਂ ਬਾਅਦ ਵਾਲਾ ਸਾਨੂੰ ਇੱਕ ਟਿਪ ਪਤਾ ਲੱਗੀ, A ਤੋਂ ਬਾਅਦ ਵਾਲਾ ਕੋਈ ਵਰਡ ਹੋਵੇ ਤੇ ਫਿਲਅਪ ਵਿੱਚ ਵੀ A ਤੋਂ ਬਾਅਦ ਡੈਸ਼ ਹੋਵੇ ਤਾਂ ਫਿਰ ਕੀ ਹੈ? ਉਹੀ ਵਰਡ ਹੁੰਦਾ ਵੈ ਜਿਹੜਾ ਪੈਸੇਜ ਦੇ ਵਿੱਚ A ਤੋਂ ਬਾਅਦ ਦਿੱਤਾ ਹੁੰਦਾ ਵੈ। ਠੀਕ ਹੈ, ਹੁਣ ਆਪਾਂ ਸੈਕਿੰਡ ਵੇਖਦੇ ਹਾਂ। ਗਾਇਸ ਧਿਆਨ ਨਾਲ ਦੇਖਿਆ ਜੀ, ਅਬਿਲਿਟੀ ਐਕਚੁਅਲੀ ਕਮ ਫਰੋਮ ਪਰਸੀਵਿੰਗ। ठीक है, परसीविंग, परसीव वर्ब दी फर्स्ट फॉर्म प्लस ING, मतलब की लगा वै तुहाडे कोल? जीरंड। थ्रू द ईयर्स। गाइस फिलअप तां अगे दे अगे ही हुंदियां वै, इत्थे फैंटम दा कीता सी। आवे सेंसेशन ऑफ रियली गोज इन थ्रू द ईयर्स। हो गया ना मैच। blind people without even being aware of the fact are actually using। ਗਾਇਜ਼ ਦੇਖੋ ਧਿਆਨ ਦੇ ਨਾਲ, ਤੁਹਾਨੂੰ ਕੀ ਦਿੱਤਾ ਵਾ ਉਹਨਾਂ ਨੇ? ਪਰਸੀਵਿੰਗ ਵਰਬ ਦੀ ਫਰਸਟ ਫਾਰਮ ਨਾਲ ING ਜੀਰੰਡ। ਠੀਕ ਹੈ, ਦਿੱਤਾ ਵਾ ਉਹਨਾਂ ਨੇ ਤੁਹਾਨੂੰ ਯੂਜ਼ਿੰਗ ਇਕੋਸ, ਯੂਜ਼ ਦੇ ਨਾਲ ਵਰਬ ਦੀ ਫਰਸਟ ਫਾਰਮ ਦੇ ਨਾਲ ING, ਮਤਲਬ ਕਿ ਉੱਥੇ ਜੀਰੰਡ ਦਿੱਤਾ ਵਾ ਤੇ ਇੱਥੇ ਵੀ ਜੀਰੰਡ ਤੋਂ ਬਾਅਦ ਕੀ ਤੋਂ ਬਾਅਦ ਵਾਲਾ ਵਰਡ ਹੀ ਆਵੇਗਾ। ਜਿਵੇਂ ਉੱਥੇ ਪਰਸੀਵਿੰਗ ਡੈਸ਼ ਹੈ, ਉਵੇਂ ਇੱਥੇ ਯੂਜ਼ਿੰਗ ਇਕੋਸ ਹੈ। ਠੀਕ ਹੈ, ING ਮੈਚ ਹੋ ਗਿਆ। ਯੂਜ਼ਿੰਗ ਤੋਂ ਬਾਅਦ ਕੀ ਲਿਖਿਆ ਹੋਇਆ? ਇਕੋਸ। ਇਹਦਾ ਮਤਲਬ ਇੱਥੇ ਆਨਸਰ ਕੀ ਆਵੇਗਾ? ਇਕੋਸ। ਮਤਲਬ ਲੱਗੀ ਨਾ ਕਿ ਉਧਰ ਪਰਸੀਵਿੰਗ ਹੈ ਤੇ ਇੱਧਰ ਕੀ ਹੈ? ਯੂਜ਼ਿੰਗ ਹੈ। ਕੁਛ ਲੱਗਿਆ ਪਤਾ? ING ਸੇਮ ਹੋ ਗਿਆ, ਵਰਬ ਦੀ ਫਸਟ ਫਾਰਮ ING, ਤੋਂ ਅਗਲਾ ਵਰਡ ਜਿਹੜਾ ਹੋਏਗਾ ਪੈਸੇਜ ਦੇ ਵਿੱਚ ਉਹੀ ਆਨਸਰ ਹੋਵੇਗਾ ਤੁਹਾਡੀ ਫਿਲਅਪ ਦਾ। ਧਿਆਨ ਦੇ ਨਾਲ ਮੈਂ ਦੋਨੋਂ ਆਨਸਰ ਲਿਖਤੇ ਆ। ਠੀਕ ਹੈ, ਹੁਣ ਆਪਾਂ 8th ਕਰਨ ਲੱਗੇ ਆ। ਗਾਇਸ ਜੇਕਰ ਤੁਸੀਂ ਧਿਆਨ ਨਾਲ ਵੇਖੋ ਤਾਂ ਦਾ ਕੀ ਹੈ? ਆਰਟੀਕਲ ਹੈ ਨਾ, ਛੋਟੇ ਹੁੰਦੇ ਪੜਿਆ ਹੋਇਆ ਨਾ AN ਦਾ। ਗਾਇਸ 100 ਵਿੱਚੋਂ 98% ਚਾਂਸ ਇਹੀ ਹੈ ਕਿ ਜੇਕਰ ਡੈਸ਼ ਤੋਂ ਪਹਿਲਾਂ ਦਾ ਹੋਵੇ ਤੇ ਪੈਸੇਜ ਵਿੱਚ ਵੀ ਦਾ ਹੋਵੇ ਤੇ ਦਾ ਤੋਂ ਅਗਲਾ ਵਰਡ ਕੀ ਹੁੰਦਾ ਵੈ? ਉਹੀ ਆਨਸਰ ਹੁੰਦਾ ਤੁਹਾਡਾ। ਦੇਖਦੇ ਹਾਂ ਹੁਣ ਆਪਾਂ, ਧਿਆਨ ਨਾਲ ਦੇਖਿਆ ਜੀ। ਡਿਜ਼ਾਈਨ ਆਫ ਇਨਸਟਰੂਮੈਂਟਸ ਕੈਲਕੂਲੇਟਡ। ਮਾੜੇ ਮੋਟੇ ਕੀਵਰਡਸ ਤੁਹਾਨੂੰ ਮੈਚ ਕਰਨੇ ਹੀ ਪੈਣਗੇ। ਠੀਕ ਹੈ, ਬਟ ਜਦੋਂ ਤੁਹਾਡੇ ਕੀਵਰਡਸ ਮੈਚ ਹੋ ਗਏ ਉਦੋਂ ਡੈਸ਼ ਤੋਂ ਪਹਿਲਾਂ ਵਾਲਾ ਵਰਡ ਵੇਖੋ। ਡੈਸ਼ ਤੋਂ ਪਹਿਲਾ ਵਰਡ ਕੀ ਹੈ ਤੁਹਾਡਾ? ਦਾ। ਉਵੇਂ ਜਿੱਥੇ ਜੀਰੰਡ ਲੱਗਾ ਸੀ ਇੱਧਰ A ਲੱਗਾ ਸੀ। ਠੀਕ ਹੈ, ਹੁਣ ਆਪਾਂ ਇੱਥੇ ਦਾ ਵੇਖਦੇ ਹਾਂ। ਗਾਇਸ ਦੇਖੋ, ਜਦੋਂ ਆਪਾਂ ਯੂਜ਼ਿੰਗ ਇਕੋਸ ਵਾਲਾ ਫਾਈਂਡ ਕਰਕੇ ਆਪਾਂ ਨੀਚੇ ਆਵੇ ਬਿਲਟ ਇਨਸਟਰੂਮੈਂਟ ਦੀ ਗੱਲ ਹੋਈ ਸੀ ਉੱਥੇ ਟੂ ਐਕਸਪਲੋਇਟ ਦਾ ਪ੍ਰਿੰਸੀਪਲ, ਫੋਰ ਐਗਜ਼ਾਮਪਲ ਟੂ ਮੈਜ਼ਰ। ਕਿਸੇ ਚੀਜ਼ ਨੂੰ ਮੈਜ਼ਰ ਕਰਨਾ ਮਤਲਬ ਕੈਲਕੂਲੇਟ ਕਰਨਾ। ਗਾਇਸ ਜੇਕਰ ਤੁਸੀਂ ਧਿਆਨ ਨਾਲ ਵੇਖੋ ਤਾਂ ਮੈਜ਼ਰ ਤੋਂ ਬਾਅਦ ਕੀ ਪਾਇਆ ਹੋਇਆ ਹੈ? ਦਾ। ਫਿਲਅਪ ਤੋਂ ਬਾਅਦ ਵੀ ਕੀ ਪਾਇਆ ਹੋਇਆ 8th ਫਿਲਅਪ ਦੇ ਵਿੱਚ? ਦਾ। ਤਾਂ ਫਿਰ ਆਨਸਰ ਕੀ ਹੋਇਆ? ਡੈਪਥ। ਮੈਂ ਤੁਹਾਨੂੰ ਸ਼ੋਅ ਕਰਕੇ ਵਿਖਾਤਾ ਵੈ ਦਾ ਡੈਪਥ। ਸਮਝ ਲੱਗ ਗਈ ਨਾ ਕਿਵੇਂ ਕਰਦੇ ਆ ਸੋਲਵ? ਵਧੀਆ ਸੀ ਨਾ ਕਿ ਆਰਟੀਕਲ ਤੁਹਾਨੂੰ ਪਤਾ ਹੋਣੇ ਚਾਹੀਦੇ ਆ। 9th ਦੇ ਵਿੱਚ ਕੀ ਹੈਗਾ ਵੈ? ਫੋਲੋਡ ਬਾਈ ਅ ਵਾਰ ਟਾਈਮ ਐਪਲੀਕੇਸ਼ਨ ਇਨ ਡਿਵਾਈਸਿਸ ਫॉर ਫਾਈਂਡਿੰਗ ਵਰਬ ਦੀ ਫਰਸਟ ਫਾਰਮ ING ਜੀਰੰਡ ਲੱਗਾ ਵੈ, ਫਾਈਂਡਿੰਗ ਲੱਗਾ ਵੈ, ਨਾਲੇ ਫਾਈਂਡਿੰਗ ਤੋਂ ਪਹਿਲਾਂ ਕੀ ਲੱਗਾ ਵੈ? ਫੋਰ। ਮਤਲਬ ਕਿ ਇੱਕ ਪਾਸੇ ਕੀ ਲੱਗਾ ਵੈ? ਜੀਰੰਡ, ਇੱਕ ਪਾਸੇ ਕੀ ਲੱਗਿਆ ਹੈ? ਪ੍ਰੈਪੋਜੀਸ਼ਨ। ਠੀਕ ਹੈ, ਇਸ ਮੇਨ ਕੀਵਰਡ ਵੇਖੋ ਵਾਰ, ਕਿ ਯੁੱਧ ਦੇ ਸਮੇਂ ਟਾਈਮ। ਠੀਕ ਹੈ, ਯੁੱਧ ਦੇ ਸਮੇਂ ਵਾਰ ਟਾਈਮ ਮੇਨ ਕੀਵਰਡ ਹੋ ਗਿਆ ਤੁਹਾਡਾ। ਵੇਖੋ ਦਿਸ ਵਾਜ਼ ਫੋਲੋਡ ਬਾय ਵਾਰ ਟਾਈਮ ਐਪਲੀਕੇਸ਼ਨ ਇਨ ਡਿਵਾਈਸਿਸ ਫॉर ਫਾਈਂਡਿੰਗ। ਵਾਰ ਟਾਈਮ ਇਹ ਡਿਵਾਈਸਿਸ ਨੂੰ ਫਾਈਂਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਜਦੋਂ ਆਪਾਂ ਡੈਪਥ ਤੋਂ ਨੀਚੇ ਆਏ ਆਪਾਂ ਦੇਖਿਆ ਕਿ ਇੱਥੇ ਵੇਖੋ ਡਿਟੈਕਸ਼ਨ, ਉੱਥੇ ਆਇਆ ਸੀ ਨਾ ਫਾਈਂਡ ਫॉर ਫਾਈਂਡਿੰਗ।
ਇੱਥੇ ਕੀ ਲਿਖਿਆ ਹੋਇਆ ਹੈ? ਫॉर डिटेक्शन, फाइंड ਕਿਸੇ ਚੀਜ਼ ਨੂੰ ਲੱਭਣਾ, डिटेक्ट करना, ठीक है। फॉर फाइंडिंग, फॉर डिटेक्शन, फॉर दी डिटेक्शन और फाइंडिंग ਤਾਂ ਸਾਡੇ ਕੋਲ ਪਹਿਲਾਂ ਹੀ ਹੈਗਾ, ठीक है। ਦੀ डिटेक्शन ਤੋਂ ਬਾਅਦ ਕੀ ਹੈ? सबमरीन्स, ठीक है। ਇੱਥੇ ਆਪਣੇ ਕੋਲ सबमरीन्स ਨਹੀਂ ਹੈਗਾਗਾ, ਬਟ ਜੇਕਰ ਆਪਾਂ ਕਹੀਏ ਕਿ ਮਰੀਨਸ ਜਿਹੜੇ ਪਾਣੀ ਵਾਲੇ ਜਾਨਵਰ ਹੁੰਦੇ ਤੇ ਸੀ ਬੈਡ ਆਪਣੇ ਕੋਲ। ਗਾਇਸ ਮੈਂ ਤੁਹਾਨੂੰ ਹੁਣੇ ਹੀ ਦੱਸਿਆ ਵਾ ਕਿ ਫॉर ਪ੍ਰੈਪੋਜੀਸ਼ਨ ਹੈ ਤੇ ਫਾਈਂਡਿੰਗ ਕੀ ਹੈ? ਜੀਰੰਡ ਹੈ। ਉਵੇਂ ਹੀ ਇਹਦੇ ਤੋਂ ਪਹਿਲਾਂ ਕੋਈ ਆਨਸਰ ਹੋਵੇਗਾ, सबमरीन ਤਾਂ ਹੋ ਨਹੀਂ ਸਕਦਾਗਾ। ਫॉर ਫਾਈਂਡਿੰਗ सबमरीन ਨੂੰ ਲੱਭਣ ਦੇ ਲਈ ਇਹ ਤਾਂ ਆਨਸਰ ਬਣਿਆ ਨਹੀਂ, ਮਤਲਬ ਕਿ ਫॉर ਤੋਂ ਪਹਿਲਾਂ ਧਿਆਨ ਨਾਲ ਵੇਖੋ। ਤੁਹਾਨੂੰ ਮੈਂ ਦੱਸਿਆ ਸੀ ਪਰਸੀਵਿੰਗ ਤੇ ਯੂਜ਼ਿੰਗ ਜੀਰੰਡ ਵਾਲਾ ਦੱਸੀ ਸੀ, ਹਨਾ। ਪਰ ਜੀਰੰਡ ਤਾਂ ਸਾਨੂੰ ਲੱਭਦਾ ਹੀ ਨਹੀਂ ਪਿਆਗਾ ਕਿਤੇ ਆਈਐਨਜੀ ਵਾਲਾ। ਫਾਈਂਡਿੰਗ ਤੋਂ ਪਹਿਲਾਂ ਆ ਜਾਓ। ਫਾਈਂਡਿੰਗ ਤੋਂ ਪਹਿਲਾਂ ਕੀ ਸੀ? ਫॉर, ਠੀਕ ਹੈ। ਫॉर ਕੀ ਸੀ? ਪ੍ਰੈਪੋਜੀਸ਼ਨ। ਤਾਂ ਪ੍ਰੈਪੋਜੀਸ਼ਨ, ਇੱਥੇ ਪ੍ਰੈਪੋਜੀਸ਼ਨ ਕਿਹੜੀ ਲੱਗੀ ਹੋਈ ਹੈ? ਇੱਕ ਤਾਂ ਆਫਟਰ ਲੱਗੀ ਹੈ, ਦਿਸ ਵੀ ਨਹੀਂ ਆ ਸਕਦਾ, ਠੀਕ ਹੈ। ਆਫ ਟਾਈਮ, ਉਹਨਾਂ ਨੇ ਟਾਈਮ ਦੇ ਲੱਭਣ ਲਈ ਥੋੜੀ ਨਾ। ਬਿਫੋਰ, ਬਿਫੋਰ ਕੀ ਹੈ? ਪਹਿਲਾਂ, ਠੀਕ ਹੈ। ਬਿਫੋਰ ਹੈ ਕਿ ਇੱਕ ਪ੍ਰੈਪੋਜੀਸ਼ਨ, ਉੱਥੇ ਵੀ ਫॉर ਪ੍ਰੈਪੋਜੀਸ਼ਨ ਸੀ, ਇੱਥੇ ਵੀ ਪ੍ਰੈਪੋਜੀਸ਼ਨ ਹੈ, ਮਤਲਬ ਕਿ ਆਨਸਰ ਕੀ ਹੋਇਆ ਸਾਡਾ ਫਿਰ? ਵੈਪਨ। ਲੱਗਿਆ ਪਤਾ? ਕਿ ਤੁਹਾਨੂੰ ਕੁਝ ਗੱਲਾਂ ਦਾ ਪਤਾ ਲੱਗੇ। ਫॉर ਐਗਜ਼ਾਮਪਲ ਕਿ 6th ਵਿੱਚ ਏ ਤੋਂ ਬਾਅਦ ਡੈਸ਼, ਜੇਕਰ ਪੈਸੇਜ ਦੇ ਵਿੱਚ ਵੀ ਏ ਹੋਵੇ ਤਾਂ ਏ ਤੋਂ ਬਾਅਦ ਵਾਲਾ ਅੱਖਰ ਹੁੰਦਾ ਵਾ। ਬਸ ਕੀਵਰਡ ਮੈਚ ਕਰ ਲਿਓ, ਇਹ ਨਾ ਹੋਵੇ ਕਿ ਤੁਸੀਂ ਕਹੋ ਕਿ ਸਾਨੂੰ ਤਾਂ ਏ ਤੋਂ ਬਾਅਦ ਕਿਹਾ ਸੀ ਤੇ ਅਸੀਂ ਲਿਖ ਦਿੱਤਾ, ਬਟ ਕੀਵਰਡ ਵੀ ਮੈਚ ਕਰ ਲਿਆ ਜੇ, ठीक है। दूसरा जीरंड, दूसरा की है आर्टिकल फिर द्वारा दा, ते दूसरा की है प्रैपोजिशन। जेकर जीरंड नहीं हैगा तो जीरंड तो पहला देख लो प्रैपोजिशन हैगी है, ठीक है। गाइस मैं उम्मीद करदी हां कि तुहानू मेरी ए वाली वीडियो वधिया लगी होवेगी ते डेफिनेटली जदों तुसी ए वाली टिप्स एंड ट्रिक्स अपनी रीडिंग दे विच अप्लाई करोगे then that you will improve your band score with these tips and tricks because you are also doing smart work with hard work। मेरी आज दी वीडियो वधिया लगी है then first of all please subscribe my channel, share my channel and also like my channel ਤੇ guys comment करना ਤਾਂ बिल्कुल भी ना भुल्लिया जे, फिर मैं तुहानू reply भी दवांगी। Okay guys, now we will meet in the next video। Okay, bye bye, God bless you।